ਤੁਸੀਂ ਰੋਮ ਤੇ ਮਿਲਾਨ ਬਾਰੇ ਤਾਂ ਸੁਣਿਆ ਹੋਊਗਾ, ਅੱਜ ਤੁਹਾਨੂੰ ਲੈ ਕੇ ਚੱਲਦੇ ਹੈਗੇ ਆ ਤੀਜੀ ਸਭ ਤੋਂ ਵੱਡੀ ਇਟਲੀ ਦੀ ਸਿਟੀ ਨੈਪਲਸ ਦੇ ਵਿੱਚ। वेलकम बैक टू माई अनदर ब्लॉग। आज थोड़ी भारी है क्योंकि रात चीका चुका मार दे रहे भाई पार्टी के बिच। आज आएगा सेकंड डे नेकलेस दा। सेकंड डे दी शुरुआत फिर मैं ब्रेकफास्ट नाल कीती जेड़ा कि इंक्लूडेड सीगा होटल पैकेज दे विच, ते ज्यादा टाइम मिलिया सिटी एक्सप्लोर करन ले। ब्रेकफास्ट तो बाद हुण आपां आ चुके कैथेड्रल। आप मेरे पीछे सारी देख सकते हो हैगी है कैथेड्रल, मतलब चर्च। कैथेड्रल सांता मारिया असुंता ए सेंटर दे विच नेपली शहर दे बनाई गई है, मतलब के हार्ट मन्नी जांदी हैगी है। तां थोड़ा जिहा इहदे बारे दस दिए कि 13वीं सदी दे विच बनाई गई है, जिहड़ी कि हुण तुहानूं इह दिखा रहे हैगा इह रीबिल्ट कीती गई है टाइम दे नाल नाल। इस नवी चर्च दे विच एक कमरा इन्होंने हले भी पुराना सांभिया होया जिहदे विच कि मोसिक आर्ट की कलाकारी की गई है। मोसिक आर्ट एक पत्थरां नाल तैयार की हुई तस्वीर, तो उसनु देखन वास्ते ये 2 यूरो चार्ज करते हैं। ਮੈਨੂੰ ਸਭ ਤੋਂ ਡਿਫਰੈਂਟ ਅਤੇ ਯੂਨੀਕ ਗੱਲ ਲੱਗੀ ਕਿ ਪੀਜ਼ਾ ਲੈਣ ਲਈ ਨੈਪਲਿਸ ਦੇ ਵਿੱਚ ਲੋਕ ਲਾਈਨਾਂ ਵਿੱਚ ਲੱਗਦੇ ਨੇ। ਖੁਸ਼ੀ ਦੀ ਲਹਿਰ ਸਟਰੀਟਾਂ 'ਤੇ ਸ਼ੋਪ ਖੁੱਲ ਚੁੱਕੀ ਹੈ ਪੀਜ਼ਾ ਵਾਲੀ, ਅਤੇ ਹੁਣ ਜਾ ਕੇ ਲੋਕ ਚੱਕਣਗੇ ਸਵਾਦ ਓਰੀਜਨਲ ਪੀਜ਼ਾ। ਆਹ ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋਵੋਗੇ ਕਿ ਇੱਕ ਟੋਕਰੀ ਜਿਹੜੀ ਕਿ ਵਿੰਡੋ ਦੇ ਵਿੱਚੋਂ ਲਮਕ ਰਹੀ ਹੈ। ਕਿ ਇਹ ਪੁਰਾਣਾ ਟ੍ਰੈਡੀਸ਼ਨ ਹੈਗਾ ਨੈਪਲਿਸ ਸ਼ਹਿਰ ਦਾ, ਮਤਲਬ ਕਿ ਇਟਲੀ ਦਾ। ਜਿਨ੍ਹਾਂ ਕੋਲ ਕੰਮ ਨਹੀਂ ਹੁੰਦਾ ਸੀਗਾ ਪੁਰਾਣੇ ਸਮੇਂ, ਉਹ ਆਪਦੇ ਘਰੇ ਹੀ ਬ੍ਰੈਡ ਬਣਾਉਂਦੇ ਸੀਗੇ, ਟੋਕਰੀ ਦੇ ਵਿੱਚ ਪਾ ਕੇ ਲਮਕਾ ਦਿੰਦੇ ਸੀਗੇ, ਅਤੇ ਜਿਹਨੂੰ ਚਾਹੀਦਾ ਹੁੰਦਾ ਸੀ ਉਹ ਲੈ ਜਾਂਦਾ ਸੀਗਾ, ਅਤੇ ਪੈਸੇ ਟੋਕਰੀ ਦੇ ਵਿੱਚ ਪਾ ਦਿੰਦਾ ਸੀਗਾ। ਪੁਰਾਣੇ ਸਮੇਂ ਇੱਦਾਂ ਕੰਮ ਕਾਰ ਚੱਲਦਾ ਸੀਗਾ ਇਹਨਾਂ ਦਾ। ਨੈਪਲਿਸ ਦੀਆਂ ਸਟਰੀਟਾਂ 'ਤੇ ਇਸ ਸ਼ੋਪਾਂ ਵਿੱਚ ਆਪਣਾ ਇੰਡੀਅਨ ਬੰਦਾ ਵੀ ਬਹੁਤ ਕੰਮ ਕਰਦਾ ਹੈਗਾ, ਮੈਂ ਵੀ ਬਹੁਤ ਜਣਿਆਂ ਨੂੰ ਮਿਲਿਆ। ਸੋ ਦੱਸਿਆ ਗਿਆ ਸੀ ਜਿਹੜੀ ਆ ਛੋਟੀ ਸ਼ੋਪ ਹੈਗੀ ਹੈ, ਜਿੱਥੋਂ ਯੂਨੀਕ ਸ਼ੋਪ ਹੈਗੀ, ਅਤੇ ਆਪਾਂ ਜਾ ਕੇ ਟਰਾਈ ਕਰਦੇ ਹੈਗੇ ਇਹਨਾਂ ਦਾ ਫੂਡ। ਸੁਣਨ ਦੇ ਵਿੱਚ ਥੋੜ੍ਹਾ ਜਿਹਾ ਡਿਫਰੈਂਟ ਲੱਗੂਗਾ, ਬਟ ਆਹ ਰੈਸਟੋਰੈਂਟ ਦੇ ਵਿੱਚ ਸਟਮਕ ਮਤਲਬ ਕਿ ਪੇਟ ਕਈ ਪ੍ਰਕਾਰ ਨਾਲ ਬਣਾਇਆ ਜਾਂਦਾ ਹੈਗਾ, ਅਤੇ ਕਈ ਤਰ੍ਹਾਂ ਦੀਆਂ ਡਿਸ਼ਾਂ ਬਣਦੀਆਂ ਇਸ ਪੇਟ ਦੇ ਮੀਟ ਦੇ ਨਾਲ। How is it?
ਲੰਚ ਤੋਂ ਬਾਅਦ ਨੈਪਲਸ ਦੀ ਮੇਨ ਸਿੰਬਲ ਜਿਹੜਾ ਕਿ ਮੇਨ ਸਿੰਬਲ ਮੰਨਿਆ ਜਾਂਦਾ ਹੈ ਸਫੋਲੀਆ ਤੇਲੇ ਸਵੀਟ ਪੇਸਟਰੀ ਹੈਗੀ ਹੈ ਇਹ ਟਰਾਈ ਕੀਤੀ ਖਾਣੇ ਤੋਂ ਬਾਅਦ ਲੰਚ ਤੋਂ ਬਾਅਦ ਆਪਾਂ ਸਵੀਟ ਡਿਸ਼ ਟਰਾਈ ਕਰਨੇ ਜਿਹੜੇ ਇਟਲੀ ਦੇ ਵਿੱਚ ਰਹਿੰਦੇ ਆ ਉਹਨਾਂ ਨੂੰ ਪਤਾ ਹੋਣਾ ਜਿਹੜੇ ਕੈਫੇ ਕੂਫੇ ਤੇ ਕੰਮ ਕਰ ਰਹੇ ਹੈਗੇ ਆ ਬਈ ਆਹ ਇਹਨਾਂ ਦੀ ਮੇਨ ਡਿਸ਼ ਹੈਗੀ ਆ ਇਹ ਫੋਰੇ ਤੇਲਾ ਹੈਗਾ ਭਰਾਵੋ ਖਾ ਕੇ ਦੇਖ ਕੇ ਫੋਰੇ ਤੇਲਾ ਚਲੋ ਇਸ ਗੈਲਰੀ ਦੀ ਸ਼ਾਨ ਵਧਾਉਂਦੀਆਂ ਨੇ ਆਹ ਗੈਲਰੀ ਬਿਲਟ ਹੋਈ ਸੀਗੀ 1887 ਦੇ ਵਿੱਚ ਤੇ 1891 ਤੱਕ ਬਣ ਗਈ ਸੀਗੀ ਇਹਦੇ ਨਾਲ ਹੀ ਸੈਨ ਕਾਰਲੋ ਓਪਰਾ ਹਾਊਸ ਜਿਹੜਾ ਕਿ ਬਹੁਤ ਮਸ਼ਹੂਰ ਹੈ ਨੈਪਲਿਸ ਸ਼ਹਿਰ ਵਿੱਚ ਉਹ ਇਸਦੇ ਨਜ਼ਦੀਕ ਹੀ ਹੈ ਜਵਾਲਾਮੁਖੀ ਮਤਲਬ ਕਿ ਵੋਲਕੈਨੋ ਮਾਊਂਟ ਵਿਜ਼ਵਿਊ ਦੇ ਵੀ ਦਰਸ਼ਨ ਹੋ ਜਾਣਗੇ ਨੈਪਲਿਸ ਸ਼ਹਿਰ ਤੋਂ ਆਹ ਹੈਗਾ ਵੋਲਕੈਨੋ ਮਤਲਬ ਕਿ ਜਵਾਲਾਮੁਖੀ ਆਹ ਨੈਪਲਿਸ ਦਾ ਜਿਹੜਾ ਕਿ ਮੇਨ ਹੈਗਾ ਬਾਅਦ ਉੱਥੇ ਵੀ ਜਾਂਦੇ ਹੈਗੇ ਲੋਕ ਉੱਥੇ ਕਦੇ ਹੋ ਜਾਵਾਂਗੇ 6 ਮਹੀਨੇ ਦਾ ਗੈਪ ਪਾਵਾਂਗੇ ਕਦੀ ਫੋਟੋ ਖਿੱਚ ਲਵਾਂ ਇੰਸਟਾਗ੍ਰਾਮ ਫੇਸਬੁੱਕ ਵਾਸਤੇ ਜਿਹੜੇ ਇੰਸਟਾਗ੍ਰਾਮ 'ਤੇ ਜਾ ਕੇ ਲਾਈਕ ਨਹੀਂ ਕੀਤਾ ਉਹ ਜਾ ਕੇ ਇੰਸਟਾਗ੍ਰਾਮ 'ਤੇ ਫੋਲੋ ਕਰੋ ਮੈਨੂੰ ਕਦੀ ਫੋਟੋ ਪਾਈ ਪਈ ਹੋਣੀ ਹੈ ਬਾਈ ਪਹਿਲਾਂ ਹੀ ਕਿਉਂਕਿ ਅੱਜ ਹੀ ਪਾ ਦਿੰਦਾ ਹੁੰਦਾ ਮੈਂ ਫੋਟੋਆਂ ਸੋ ਵੀਡੀਓ ਵਿੱਚ ਜੋ ਤੁਸੀਂ ਕਾਸਲ ਦੇਖ ਰਹੇ ਹੋ ਉਹਦਾ ਨਾਮ ਹੈ ਕਾਸਟਲ ਦਿਲ ਓਵੋ ਓਵੋ ਦਾ ਮੀਨਿੰਗ ਹੁੰਦਾ ਐੱਗ ਦਾ ਨਾਮ ਐੱਗ ਤੇ ਤਾਂ ਰੱਖਿਆ ਗਿਆ ਕਿਉਂਕਿ ਇਹਦੀ ਨੀਹਾਂ ਦੇ ਵਿੱਚ ਐੱਗ ਰੱਖਿਆ ਸੀਗਾ ਹਰੇਕ ਕਿਲੇ ਵਾਂਗੂ ਤਾਂ ਪਈਆਂ ਵੀਰੋ ਇੱਥੇ ਅਤੇ ਆਪਦਾ ਬਚਾਵ ਕਰਦੇ ਸੀਗੇ ਹਰੇਕ ਕਿਲੇ ਅਤੇ ਗੋਲੇ ਉਹੀ ਵਰਤੇ ਜਾਂਦੇ ਜਿਹੜੇ ਕਿ ਪਹਿਲਾਂ ਵਾਲੇ ਲੋਕਾਂ 'ਚ ਬਣਾ ਚੁੱਕੇ ਹੈ ਗਰਨੀਤਾ ਟਰਾਈ ਕਰਨ ਲੱਗੇ ਹੈਗੇ ਆ ਆਹ ਹੈਗਾ ਗਰਨੀਤਾ ਮੈਨੇ ਕਿ ਇਹਦੇ ਵਿੱਚ ਆਈਸ ਹੈ ਇਹਦੇ ਵਿੱਚ ਲੈਮਨ ਦੇ ਵਿੱਚ ਫਲੇਵਰ ਨੇ ਟਰਾਈ ਕਰਨੇ ਵੀਆ ਟੋਲੇਡੋ ਮੇਨ ਸਟਰੀਟ ਹੈਗੀ ਹੈ ਨੈਪਲਿਸ ਦੀ ਜਿੱਥੇ ਕਿ ਤੁਹਾਨੂੰ ਹਾਈ ਸਟਰੀਟ ਫੈਸ਼ਨ ਬ੍ਰਾਂਡ ਮਿਲ ਜਾਣਗੇ ਸ਼ੋਪਿੰਗ ਕਰਨ ਲਈ ਸੋ ਬਈ ਹੁਣ ਆਪਾਂ ਫਿਰਦੇ ਹੈਗੇ ਆ ਸਟਰੀਟ ਤੇ ਜਿਹੜੀ ਕਿ ਸ਼ੋਪਿੰਗ ਸਟਰੀਟ ਕਹੀ ਜਾਂਦੀ ਹੈ ਨੈਪਲਿਸ ਦੀ ਤੇ ਇੱਥੇ ਤੁਸੀਂ ਰਸ਼ ਤੁਸੀਂ ਦੇਖ ਸਕਦੇ ਹੋ ਆਹ ਸਾਰਾ ਰਸ਼ ਹੈ ਤੇ ਸਟਰੀਟ ਪੂਰੀ ਭਰੀ ਹੋਈ ਹੈ ਇਸ ਟਾਈਮ ਤੇ ਬਹੁਤ ਤਕੜੇ ਤਕੜੇ ਸਟੋਰ ਹੈਗੇ ਇੱਥੋਂ ਦੇ ਇਟਾਲੀਅਨ ਬ੍ਰਾਂਡ ਨੇ ਤੇ ਪ੍ਰਾਈਜ਼ਾਂ ਵੀ ਬਹੁਤ ਗੁੱਡ ਨੇ ਜਿਹੜੀ ਚੀਜ਼ ਹੁਣ ਟਰਾਈ ਕਰਨ ਜਾ ਰਿਹਾ ਹੈ ਉਹਦਾ ਨਾਮ ਹੈ ਬਾਬਾ ਇਹ ਬਾਬਾ ਸਵੀਟ ਹੈ ਜਿਹੜੀ ਕਿ ਰਮ ਦੇ ਨਾਲ ਬਣਦੀ ਹੈ ਮਤਲਬ ਕਿ ਅਲਕੋਹਲ ਦੇ ਨਾਲ ਬਣਦੀ ਹੈ ਅਤੇ ਰਾਤ ਨੂੰ ਹੀ ਜ਼ਿਆਦਾ ਖਾਈ ਜਾਂਦੀ ਹੈ ਬਾਬਾ ਸਪੈਸ਼ਲ ਬਾਬਾ ਸਪੈਸ਼ਲ ਹੈ ਬਾਬਾ ਦੂਜਾ ਹੈ ਬਾਬਾ ਤੀਜਾ ਸਾਰੇ ਬਾਬੀ ਨੇ ਬਾਬਾ ਪਾਸਤਾ ਬਾਬਾ ਸਪੈਸ਼ਲ ਅਤੇ ਅੱਜ ਕੁਰਤੇ ਤਾਂ ਨਾਮ ਥੋੜ੍ਹਾ ਡਿਫਰੈਂਟ ਹੈਗਾ ਥੋੜ੍ਹਾ ਹਾਸੀ ਵਾਲਾ ਬਸ ਟੇਸਟ ਦੇਖਦੇ ਕਿੱਦਾਂ ਹੈਗਾ ਵਾਹ ਬਈ ਬਾਬਾ ਆ ਗਿਆ ਹੈਗਾ ਬਾਬਾ ਟੇਸਟ ਕਰਕੇ ਦੇਖਦੇ ਹਾਂ How is it? It's very nice. ਬਹੁਤ ਸਵਾਦ ਹੈ